ਅਸਰੀ ਅਕਾਲ ਫੋਰਮੈਨ ਜੀ। ਸਤਿ ਸ਼੍ਰੀ ਅਕਾਲ ਜੀ। ਆ ਕੀ ਕਰਤਾ? ਇਹ ਕਾਂਡ ਕਰਤਾ ਜੀ। ਦੇਖੋ ਆ ਦੇਖੋ ਪੈਨ ਵੀ ਵੱਡੀ ਪਈ ਆ ਇਹਦੀ। ਚੀਜ਼ ਮਾਰਤਾ ਕੋਈ ਮੰਗ ਕੇ ਲੈ ਗਿਆ ਇਹਨੂੰ। ਸਾਰਾ ਮੋਟਰਸਾਈਕਲ ਦੇ ਐਸੀ ਤੇਸੀ ਕਰ ਮੋਟਰਸਾਈਕਲ ਪੱਟ ਲੈ ਜੈ। ਹੋਰ ਫਿਰ ਕੀ ਕਰੀਏ? ਹਾਂ ਬਈ। ਮੈਂ ਬਾਅਦ ਚ ਲਿਆਵਾਂਗਾ, ਪਹਿਲਾਂ ਇਸੇ ਦਾ ਸਮਾਨ ਲਿਆਵਾਂਗੇ ਕਿ ਨਹੀਂ? ਕਰਦੇ ਕਰ ਪੂਰਾ ਇੱਕ ਵਾਰੀ ਤਾਂ ਵੱਧ ਪਾਉਣਾ ਚਾਹੀਦਾ ਤੇਲ ਚ, ਹਨਾ? ਚੱਲ ਆ ਗਿਆ ਤੇਲ। ਸਾਡੀ ਬੇਇੱਜ਼ਤੀ ਨਾ ਕਰਾ ਦੀ ਮਿਸਤਰੀ ਇਹ ਜੀ ਨੇ। ਨੀਰ ਮਾਰ ਦਾਂਗੇ ਦੁਬਾਰਾ ਬਣਾ ਲਾਂਗੇ ਜਦੋਂ ਸਟਾਰਟ ਕਰਦੇ ਆ। ਇਹ ਕੀ ਚੱਕਰ ਹੈ? ਵਾਹਿਗੁਰੂ ਸੱਚੇ ਪਾਤਸ਼ਾਹ।